ਡਿਜ਼ਾਈਨ ਸੋਹਣਾ ਲੱਗ ਰਿਹਾ ਯਾਰ। ਕੁੜੀਆਂ ਤਾਂ ਸਕੂਟਰ ਹੀ ਨਹੀਂ ਚੱਲਦੀ, ਗੱਡੀਆਂ ਚੱਕ ਲੈਂਦੀਆਂ ਨੇ। ਹਾਏ ਇੰਨੀ ਭੁੱਖ ਲੱਗੀ ਤਾਂ ਪਕਾਈ ਨਹੀਂ ਬਾਈ। ਬਸ ਨਵਾਂ ਕਵਰ ਲੈ ਕੇ ਆਇਆ, ਮੇਰੀ ਗੱਲ ਸੁਣਾ। ਪੱਲੀ हाँ जी, सत श्री अकाल जी सारे, की हाल चाल, वेलकम बैक टू माई यूट्यूब चैनल। इस वेले आ मैं पटियाले, मेरा एग्जाम सीगा ते सवेर दा मैं आया हुआ हूँ। एक एग्जाम सवेरे सीगा, एक शाम नू है, ते नाल है मेरे अवतार, ये आया स्पेशली। कितों आया तू? लहरे गगे तो अपने पिंड तो आया है। वैसे तो मोहाली हुंदा पर पिंड गया होया सीगा, ते आया थी अपने दोस्त नू पेपर दवान। हुण उहदा पेपर चल रहा, हुण असीं फ्री हैं 5 बजे तक। ਸਾਜੀ ਦਾ ਅਫਸਰ ਲੱਗ ਕੇ ਹੁਣ ਅਫਸਰ ਲੱਗਣ ਤੋਂ ਬਾਅਦ ਹੁਣ ਯਾਸ਼ੀ ਦੇ ਹੁਣ ਘੁੰਮਣ ਫਿਰਨ ਦੇ ਬਸ। ਤੇ ਹੁਣ ਆਪਾਂ ਚੱਲੇ ਆ ਪਟਿਆਲਾ ਸ਼ਹਿਰ ਘੁੰਮਣ, ਨਾਲ ਨਾਲ ਤੁਹਾਨੂੰ ਵੀ ਦਿਖਾਉਂਦੇ ਆ ਉਰੇ ਕੀ ਕੁਛ ਹੈ। ਸਭ ਤੋਂ ਪਹਿਲਾਂ ਆਪਾਂ ਜਾਵਾਂਗੇ ਦੁੱਖ ਨਿਵਾਰਨ ਸਾਹਿਬ, ਮੱਥਾ ਟੇਕ। ਕਿੱਥੇ ਟੁੱਟ ਪਾਏਗਾ ਦੱਸ, ਉਹੀ ਗੱਲ ਆ ਯਾਰ। ਅੱਦਾ ਲੋਕ ਰੌਂਗ ਸਾਈਡ ਵਾ ਕੇ ਗੱਡੀ ਫਸਾ ਲੈਂਦੇ। ਹੁਣ ਦੱਸਾਂ ਕਿੱਧਰ ਜਾਵਾਂ ਬਾਈ? ਪਿੱਛੇ ਕਰ ਲੈ ਬਾਈ, ਤੂੰ ਸ਼ੁਕਰ ਕਰ ਮੈਨੂੰ ਤਕੜਾ ਅਫਸਰ ਨਹੀਂ ਲੱਗਾ। चलिए आप गुरुद्वारे मत्था टेकन पहला, सब तो पहला फिर तुम्हें मिलते हैं। अपनी पंजाब सरकार ने बस एक काम वधिया करया, पटियाले का जो बस स्टैंड है बड़ा कैंट बना, बाहर की फीलिंग होती है ना जो पुल चढ़ती है ना बस। तू लग रहा भी एयरपोर्ट है, देख वो जाती बस घूमती उपर दी। बस एक काम पर पंजाब सरकार का वधिया, इस गलों मैं उन्होंने मान सकता। ਅਸੀਂ ਤਾਂ ਹੁਣ ਇੰਨੇ ਰਿਚ ਹੋ ਗਏ ਵੀ ਸਾਨੂੰ ਤਾਂ ਬੱਸ ਤੇ ਆਉਣ ਦੀ ਲੋੜ ਹੀ ਨਹੀਂ ਪੈਂਦੀ। ਹੋਰ ਕੀ, ਬੱਸ ਸੱਚੀ ਯਾਰ ਬੱਸ 'ਚ ਨਾ ਬੜੇ ਟਾਈਮ ਤੋਂ ਨਹੀਂ ਬੈਠੇ। ਆ ਵੀਰੇ ਬੱਸਾਂ ਦੇ ਧੱਕੇ ਤਾਂ ਜ਼ਰੂਰੀ ਨੇ, ਬੰਦੇ ਨੂੰ ਖਾ ਕੇ ਨਾ ਖਾਣੇ ਜੀ, ਥੋੜਾ ਗਿਆ ਗੁਰੂ ਮਹਾਰਾਜ ਦੇ ਦਰਸ਼ਨ ਕਰਨ। ਅਗਰ ਰੱਬ ਆਪਣੇ ਦੁੱਖ ਪਤਾ ਨਹੀਂ ਕਦੋਂ ਖਤਮ ਕਰੇਗਾ। ਦਰਦੀ ਬਹੁਤ ਨੇ ਯਾਰ ਜ਼ਿੰਦਗੀ 'ਚ, ਕਈ ਵਾਰ ਪਤਾ ਇੱਦਾਂ ਹੁੰਦਾ ਯਾਰ, ਬੰਦਾ ਨਾ ਕਿਸੇ ਨੂੰ ਦੁੱਖ ਦੱਸ ਸਕਦਾ ਨਾ ਆਪਣੇ ਮਨ 'ਚ ਰੱਖ ਸਕਦਾ, ਬਸ ਉਹ ਸਿਰਫ ਗੁਰੂ ਘਰ ਆ ਸਕਦਾ, ਹੋਰ ਕੁਛ ਨਹੀਂ ਕਰ ਸਕਦਾ। ਉਰੇ ਆ ਕੇ ਹੀ ਸੰਤੁਸ਼ਟੀ ਮਿਲਦੀ। ਗੁਰੂ ਮਹਾਰਾਜ ਦੇ ਦਰਸ਼ਨ ਕਰ ਲਏ ਤੇ ਵਧੀਆ ਆਪਣੀ ਅਰਦਾਸ ਤੋਂ ਹਾਜ਼ਰੀ ਲੱਗ ਗਈ, ਆਪਾਂ ਸਹੀ ਟਾਈਮ ਤੇ ਆਏ। ਬਸ ਪਤਾ ਨਹੀਂ, ਤੁਹਾਨੂੰ ਪਤਾ ਲੱਗਦਾ ਐਵੇਂ ਨਾ ਪੂੰਛ ਤੋਂ ਫੜ ਲਈ ਤਾਂ ਯਾਰ। ਅੱਜ ਤੱਕ ਨਾ ਮੈਂ ਕਿਸੇ ਦਾ ਵੀ ਮਾੜਾ ਨਹੀਂ ਕਰਿਆ ਹੈਗਾ, ਠੀਕ ਹੈ, ਤੇ ਫਿਰ ਵੀ ਮੇਰੇ ਨਾਲ ਮਾੜਾ ਕਿਉਂ ਹੁੰਦਾ? ਮੈਂ ਤਾਂ ਹਮੇਸ਼ਾ ਇੱਕੋ ਚੀਜ਼ ਸੋਚੀ ਯਾਰ, ਚੱਲ ਜਿਹੜੇ ਮਾੜਾ ਕਰ ਗਏ ਰੱਬ ਉਹਨਾਂ ਦਾ ਵੀ ਭਲਾ ਕਰੇ, ਕੋਈ ਚੱਕਰ ਨੀ। ਚੱਲ ਤਾਂ ਸ਼ੁਰੂ ਸਾਡੇ ਤੋਂ ਕਰੇ, ਚੱਲ ਆਪਣਾ ਤਾਂ ਚੱਲ ਹੋਣਾ ਹੀ ਹੈ, ਫਿਰ ਰੱਬ ਤਾਂ ਚੱਲ ਸਭ ਦੇਖਦਾ ਹੀ ਹੈ, ਪਰ ਉਹਨਾਂ ਦਾ ਵੀ ਭਲਾ ਕਰੇ ਯਾਰ। ਕੀ ਲੌਜੀਕ ਹੈ, ਹੁੰਦਾ ਹੀ ਹੈ ਵੈਸੇ, ਮਤਲਬ ਚੰਗੇ ਬੰਦੇ ਨਾਲ ਹਮੇਸ਼ਾ ਮਾੜਾ ਹੁੰਦਾ ਹੈ, ਨਰਮ ਬੰਦੇ। ਇਹ ਚੀਜ਼ ਮੈਂ ਦੇਖੀ ਹੈ, ਤੂੰ ਜਿੰਨਾ ਮਰਜ਼ੀ ਤੁਸੀਂ ਆਰਟ ਵਾਲਾ ਦੇਖ ਰਹੇ ਹੋ। ਹਾਂ ਵੀ ਉਸਤਾਦ, ਕੀ ਹਾਲ ਹੈ? ਬਣ ਰਹੀ ਹੈ, ਬਣ ਰਹੀ ਹੈ ਵੀਡੀਓ, ਬਣ ਰਹੀ ਹੈ। ਬਸ ਇਹ ਕਹਿੰਦਾ ਮੈਂ ਵੀ ਵੀਡੀਓ 'ਚ ਆ ਜਾ। ਹੁਣ ਆਪਾਂ ਜੀ ਕੁਛ ਖਾ ਲਈਏ ਪਹਿਲਾਂ ਯਾਰ, ਭੁੱਖ ਬੜੀ ਲੱਗੀ ਹੈ। ਬੱਕਰ ਦਾ ਭਾਂਡ ਲੀਲਾ ਤਾਂ ਹੁਣ ਕੰਮ ਹੈ ਆਪਾਂ, ਹੁਣ ਪਹਿਲਾਂ ਕੁਛ ਖਾਈਏ ਪੀਏ, ਫਿਰ ਇੱਕ ਦੋ ਕੰਮ ਹੈ ਉਹ ਕਰੀਏ। ਅੰਮੀ ਉੜੀ ਪੈ ਰੱਖੀ ਯਾਰ, ਅੱਜ ਤੁਹਾਨੂੰ ਪੰਜਾਬ ਦੇ ਕੁਲਚੇ ਦਿਖਾਈਏ, ਜਿਹੜੇ ਮੋਹਾਲੀ ਚੰਡੀਗੜ੍ਹ ਮਿਲਦੇ ਆ ਨਾ, ਠੰਡੀ ਠੰਡੇ ਠੰਡੇ ਛੋਲੇ ਪਾ ਦਿੰਦੇ ਡਬ ਰੋਟੀ 'ਚ, ਲਓ ਜੀ ਕੁਲਚਾ ਤਿਆਰ ਹੋ ਗਿਆ, ਉਹਨੂੰ ਕੁਲਚਾ ਕਹਿੰਦੇ ਆ ਉਹ। ਤੁਹਾਨੂੰ ਪੰਜਾਬ ਦਾ ਕੁਲਚਾ ਦਿਖਾਈਏ, ਕੁਲਚਾ ਕੀ ਹੁੰਦਾ, ਬਸ ਆਰਡਰ ਕਰਿਆ ਹੋਇਆ। ਕਿੰਨਾ ਕੁ ਟਾਈਮ ਕਹਿੰਦਾ
ਇੱਕ ਮਿੰਟ ਦੀ ਸੇਲ ਬਹੁਤ ਆ ਯਾਰ ਮਤਲਬ ਆਪਾਂ ਵੀ ਰੇਡੀ ਲਾਏ ਦੇ ਬਰਾਬਰ ਬਾਹਲੀ ਸੇਲ ਲਾਦੀ ਆਹ ਦੇਖੋ ਬਾਈ ਕਹਿੰਦੇ ਅਵਤਾਰ ਬਾਈ ਪੜਦਾ ਹੀ ਬੜਾ ਆਹ ਪੈਨ ਦੀ ਸ਼ਾਹੀ ਲਾਈ ਹੋਈ ਹੈ ਡਿਜ਼ਾਈਨ ਸੋਹਣਾ ਲੱਗ ਰਿਹਾ ਯਾਰ ਦਿਮਾਗ ਬੜਾ ਯਾਰ ਸਾਰਾ ਕੁਝ ਆ ਲਿਖਣ ਦੀ ਲੋੜ ਨਹੀਂ ਪੈਂਦੀ ਉਸ ਆਪਾਂ ਨੂੰ ਤਾਂ ਸਾਰਾ ਕੁਛ ਯਾਦ ਰਹਿੰਦਾ ਮੈਂ ਕਿਹਾ ਦਾੜੀ ਯਾਰ ਐਡੀ ਹੋਰ ਕੀ ਅੰਬਲੀ ਜਾਂ ਤਾਂ ਨਹੀਂ ਲੱਗਦਾ ਨਹੀਂ ਤੂੰ ਦਾੜੀ ਰੱਖ ਦੇ ਦੇ ਭਰਾਵਾ ਕੁਲਚੇ ਬੜੀ ਭੁੱਖ ਲੱਗੀ ਹੈ ਯਾਰ ਕਦੋਂ ਦੇ ਭੁੱਖੇ ਬੈਠਾ ਸਵੇਰੇ ਖਾ ਕੇ ਆਏ ਤੇ ਯਾਰ ਮੈਂ ਦੋ ਰੋਟੀਆਂ 7 ਵਜੇ ਕੁਲਚਾ ਪੂਰਾ ਮੱਖਣ ਪਨੀਰ ਪਾ ਕੇ ਛੋਲੇ ਪਾ ਕੇ ਨਾਲੇ ਗਰਮ ਛੋਲੇ ਵੀ ਗਰਮ ਤੇ ਉਹ ਵੀ ਗਰਮ ਜਿਵੇਂ ਗੰਡਾ ਦੇ ਰੱਖਿਆ ਮੂੰਹ ਲਾਉਣ ਜਾਣੀ ਕਿਤੇ ਨਫਾਦੇ ਵਿੱਚ ਵੀ ਉਹ ਤਾਂ ਘੱਟੀ ਖਾਣੀ ਚਾਹੀਦੀ ਹੈ ਬੰਦੇ ਨੂੰ ਤਾਂ ਕਿਉਂ ਕਹਿੰਦੇ ਮਾੜੀ ਹੁੰਦੀ ਹੈ ਹੁਣ ਪਹਿਲੀ ਹੋਈ ਇੱਕ ਹੋਰ ਕਹਦੇ ਆਪਾਂ ਨੂੰ ਟਾਈਮ ਕਈ ਦੱਸਦੇ ਭੁੱਖੀ ਤੁਰੇ ਫਿਰਦੇ ਨੇ ਪੂਰਾ ਸਵਾਦ ਘੈਂਟ ਗੱਲਬਾਤ ਪਹਿਲਾਂ ਜਿਹੜੇ ਕੁਲਚੇ ਬਣਾਏ ਉਹ ਕਿਹਨੂੰ ਦੇਤੇ ਦੋ ਕੁਲਚੇ ਫੜਾਏ ਸੀ ਉਹ ਕਿਹਨੂੰ ਦੇਤੇ ਕਿਸਕੋ ਗਾੜੀ ਮੇ ਥੋੜੀ ਨੀਂਦ ਪੂਰੀ ਕਰ ਲੈ ਭਾਈ ਫਿਰ ਕੰਮ ਪੇ ਧਿਆਨ ਦੇਣਾ ਦੋ ਗਲਾਸ ਲੈਮਨ ਬਣਾ ਦੀ ਵੈਸੇ ਕਰ ਅਗਰ ਤੂੰ ਜ਼ਿਆਦਾ ਨੀਂਦ ਮੈਂ 2-4 ਬੋਤਲਾਂ ਇਸੇ ਪਕੜਾ ਦਿਓ ਮੈਂ ਵੀ ਬਥੇਰਾ ਕੰਮ ਹੈ ਵਹਾਂ ਪਰ ਕੁਲਚੇ ਬਣਾਉਣਾ ਮੇਰੀ ਬਾਤ ਸੁਣ ਮੈਂ ਅਗਰ ਨੀਂਦ ਮੈਂ ਆਇਆ ਹਮ ਮਾਨ ਨਹੀਂ ਮੈਂ 2-4 ਬੋਤਲਾਂ ਇਸੇ ਪਕੜਾ ਦੇ ਰੱਖ ਲੈ ਯਾਰ ਕਿਤੇ ਉਹ ਮੈਂ ਕਿੱਥੇ ਰੱਖਾਂ ਰੇ ਵਿਚੜੋ ਉਹ ਪੂਰੇ ਰੱਖਦੇ ਉਰੇ ਤਰ ਦੇ ਇਹ ਕੱਪੜੇ ਲੁੱਲ ਗਿਆ ਛੱਡਾ ਜੂਸ ਨਹੀਂ ਵੈਣੀ ਰੱਖਦੇ ਰੱਖਦੇ ਧੰਨਵਾਦ ਮੇਰਾ ਭਾ ਬਹੁਤ ਬਹੁਤ ਮਿਹਰਬਾਨੀ ਹੁਣ ਤੂੰ ਕੰਮ ਕਰਿਆ ਸਹੀ ਉਹ ਸ਼ੀਸ਼ਾ ਚੱਕ ਪਹਿਲਾਂ ਥੱਲੇ ਡਿੱਗਿਆ ਵੇ ਸ਼ੀਸ਼ਾ ਕਿੱਦਾਂ ਚੱਕੇਗਾ ਚੱਕਿਆ ਤੂੰ ਹੈਗਾ ਸ਼ੀਸ਼ਾ ਚਾੜ ਐ ਚੱਕਦਾ ਉਹ ਖੜ ਜਾ ਵੀਡੀਓ ਵਾਲਾ ਕੰਮ ਉਹ ਨਾਲ ਵੀਡੀਓ ਮੈਂ ਤੈਨੂੰ ਐ ਕਹਿੰਦੀ ਆ ਹਾਂ ਆਹ ਦੋ ਕੁਲਚਾ ਕੁੜੀਆਂ ਦੇ ਯਾਰ ਭੁੱਖੀਆਂ ਨੇ ਵਿਚਾਰੀਆਂ ਐ ਕਰੀ ਜਾਂਦੀਆਂ ਨੇ ਕਹਿੰਦੀ ਹਾਏ ਹਾਏ ਐ ਕਰੀ ਜਾਂਦੀਆਂ ਕਿ ਹਾਏ ਇੰਨੀ ਭੁੱਖ ਲੱਗੀ ਤਾਂ ਪਕਾਈਏ ਵਾਹੀ ਕੁੜੀਆਂ ਤੋਂ ਸਕੂਟਰ ਹੀ ਨੀ ਚੱਲਦੀ ਗੱਡੀਆਂ ਚੱਕ ਲੈਂਦੀਆਂ ਨੇ ਫਿਰ ਉਹੀ ਕਿਤੇ ਵੀ ਲਾ ਕੇ ਲੰਘ ਜਾਂਦੀਆਂ ਨੇ ਕੋਈ ਨੀ ਆਪਾਂ ਨੂੰ ਕਿਹੜਾ ਕੁੜੀਆਂ ਹੀ ਫੋਲੋ ਕਰਦੀਆਂ ਨੇ ਗੱਡੀ ਪਿੱਛੇ ਨਾ ਇੱਕ ਜਨਾਨੀ ਗੱਡੀ ਖੜੀ ਕਰਕੇ ਚੱਲ ਗਈ ਦੇਖੋ ਚਲੀ ਗਈ ਅੰਦਰ ਹਸਪਤਾਲ ਚ ਤੇ ਸਾਨੂੰ ਆ ਕੇ ਕਹਿ ਰਹੀ ਹੈ ਕੁਲਚੇ ਵਾਲੇ ਨੂੰ ਪਤਾ ਹੀ ਹੈ ਵੀ ਮੈਂ ਅੰਦਰ ਗਈ ਵੀ ਕੁਲਚੇ ਵਾਲਾ ਇਹਦੇ ਚ ਕੀ ਕਰ ਲੂਗਾ ਕੁਲਚੇ ਵਾਲਾ ਗੱਡੀ ਵਾਲਾ ਕਰ ਦੂਗਾ ਦੱਸ ਗੱਡੀ ਖੜਾ ਗਈ ਚੱਲ ਖੜਾ ਗਈ ਲੌਜੀ ਨਾਲ ਗੱਲ ਤਾਂ ਲੌਜੀ ਨਾਲ ਕਰ ਹੋਰ ਕੀ ਤਾਂ ਗਰਮੀ ਇੰਨੀ ਹੈ ਯਾਰ ਗੱਡੀ ਜਮੀ ਪੂਰੀ ਪੂਰੀ ਜਗ੍ਹਾ ਚ ਮੁੜ ਗਿਆ ਸੀ ਤੇਰੇ ਵਾਲੀ ਗੱਡੀ ਹੁੰਦੀ ਡਿਜ਼ਾਇਰ ਉਹ ਨਹੀਂ ਮੁੜਨੀ ਸੀ ਉਹਦਾ ਫਸ ਜਾਂਦੀ ਬੱਕੀ ਬਲੌਗ ਕਿੱਧਰ ਚੱਲੀਏ ਹੁਣ ਆਪਾਂ ਸੀਕਰੇਟ ਕੰਮ ਹੋਣਗੇ ਹੁਣ ਸੀਕਰੇਟ ਕੰਮ ਖੂਫੀਆ ਕੰਮ ਉਹ ਆਪਾਂ ਦਿਖਾ ਨਹੀਂ ਸਕਦੇ ਪੂਰੀ ਦੁਨੀਆ ਨਾਲ ਅੱਜ ਧੱਕਾ ਹੋ ਰੱਖਿਆ ਜਿਹੜਾ ਹੁਣ ਬੰਦਾ ਹੋਊਗਾ ਨਾ ਪਹਿਲਾਂ ਉਹਨੇ ਆ ਕੇ ਬੜੀ ਕੱਢਣੀਆਂ ਗਾਲਾਂ ਛੋਟੇ ਸ਼ਹਿਰਾਂ ਦੀ ਫਿਰ ਇਹ ਦਿੱਕਤ ਹੈਗੀ ਮੇਰੀ ਫਿਰ ਫਾਰਚੂਨਰ ਲਾ ਦੀ ਨਹੀਂ ਉਹ ਸੋਹਣਾ ਯਾਰ ਸ਼ਹਿਰ ਵੀ ਰੌਣਕ ਰੌਣਕ ਤਾਂ ਸਾਰੀ ਯਾਰ ਸਾਰਾ ਕੁਝ ਵਧੀਆ ਉਰੇ ਤੈਨੂੰ ਬਸ ਚੱਕਰ ਕੀ ਹੈ ਭੀੜ ਵਾਲੀ ਹੈ ਕੰਜੈਸਟਡ ਏਰੀਆ ਵਾਲਾ ਪਰ ਇਹ ਹੈ ਵੀ ਉਰੇ ਹੈਗੀ ਹਰ ਚੀਜ਼ ਹੈ ਹਨਾ ਜਿਵੇਂ ਚੰਡੀਗੜ੍ਹ ਵਾਂਗੂ ਸਾਰੀ ਚੀਜ਼ਾਂ ਨੇ ਉਰੇ
शॉपिंग करके आए नवी की लेके आए दो चीजा लेके आए एक आप लेके आए वॉच द बैंड दसो जरूर कि लग रहा सही है कैंट गल बात है एक चीज एक चीज हो रहा है नवा कवर लेके आए हाँ बा एक तो शीशे च दिखाना मेरे लगता ही भी कैंट रहा पूरा टाइम कि हो गया पटियाले च होर चीज एक ओमैक्स मॉल है चलो बाद च देखते जे टाइम टूम बचा होर की यार घूमन नू एक शीश महल है मेनू पता की लगता है डिगी डुगी च तो नहीं कुछ खड़कता है सैट ऊ देख सला कुछ ऊ तो नहीं दिखता रबड़ जी की पता लगता की तो पड़ा कपड़ा गया यार पल्ली बचा के थले चल इन दिखावा यार देखते हैं की चक्कर हर जगह सुक गया मैं पेपर देन हूं मित्र आ जाएगा हूं इन्हें चले जाना घरे बंदा अंदर यार ड्यूटी लग गई निकलूगा वर्दी पाई हुई ठीक है मन करो गड्डी च बैठे कह दे मैं नवी रहूंगा भाई आने से पेपर देने पर सोच साड़ी होंगी है सीधा ज्वाइनिंग होते पेपर लाओ वे सीधा सानू ड्रेस मिले लो भी पाओ कल तो ड्यूटी से ये काम ये चाहते हैं आप सानू घरे आके कह देना भी थोड़े बिना महकमा खाली पे ये भी तुम फिर तो असं लग जी हूं तो औखा है बेइज्जती वाला काम है ना बिना बुलाए जाने जो आप गड्डी तो दिखाई यार बड़ा औखा हो रखे यार हर खड्डे की आवाज बड़ी आती है घूमना फिरना यार होर भी यार एक तो ऑफिस बड़ा टाइम लग गया नहीं तो फिर होर भी कितने घूमते फिर बस पेपर दी मैं कह दी मने पेपर उपर छड़ परे कहदा फ्री हो गया हुण आपां चलीए गड्डी माड़ी जी ठंडी करन लाई हुई सी वैसे यार प्लान अज दा इह सीगा वी जिहड़ी जिन्नी वी पटियाले दी जगह ने घूमन वालियां सारी मैं उह व्लॉग च कवर करनी सीगी पर यह भी
ਮੇਰਾ ਪਲਾਨ ਸੀਗਾ ਵੀ ਕੱਲਾ ਕੱਲਾ ਮੈਂ ਜਾਊਂਗਾ ਅਤੇ ਪਰ ਅਵਤਾਰ ਆ ਗਿਆ ਤਾਂ ਉਹ ਚੀਜ਼ ਹੋ ਨਹੀਂ ਪਾਈ, ਅਵਤਾਰ ਦੇ ਕੰਮ ਕਰਨ ਲੱਗ ਗਏ ਆਪਾਂ ਤਾਂ ਉਸ 'ਚ ਟਾਈਮ ਲੰਘ ਗਿਆ ਸਾਰਾ। ਵੈਸੇ ਮੈਂ ਤੁਹਾਨੂੰ ਦੱਸ ਦਿੰਦਾ ਹੋਰ ਜਿਹੜੀ ਉਰੇ ਜਗ੍ਹਾ ਨੇ ਘੁੰਮਣ ਲਈ, ਉਰੇ ਇੱਕ ਸ਼ੀਸ਼ ਮਹਿਲ ਹੈ, ਇੱਕ ਓਮੈਕਸ ਮੋਲ ਹੋ ਗਿਆ, ਠੀਕ ਹੈ, ਇੱਕ ਕਾਲੀ ਮਾਤਾ ਦਾ ਮੰਦਿਰ ਹੈ। ਇਹ ਜਗ੍ਹਾ ਨੇ ਜਿਹੜੀ ਉਰੇ ਦੀ ਫੇਮਸ ਨਹੀਂ ਹੈ। ਮੈਂ ਸੋਚਿਆ ਸੀ ਵਲੋਗ 'ਚ ਇਹ ਸਾਰਾ ਕਵਰ ਕਰੂੰਗਾ ਬਟ ਉਹ ਚੀਜ਼ ਹੋ ਨਹੀਂ ਪਾਈ। ਕੋਈ ਨਹੀਂ, ਉੱਥੇ ਮੈਂ ਫੇਰ ਕਦੇ ਜਾਊਂਗਾ। ਯਾਰ ਮਜ਼ਾਕ, ਚਲੋ ਆਪਣੀ ਜਗ੍ਹਾ ਆਪਾਂ ਪੂਰੇ ਦਿਨਾਂ 'ਚ ਹਾਸੀਆਂ ਖੇਡੀਆਂ ਕਰੀਆਂ, ਪਰ ਇਹ ਵੀ ਯਾਰ ਪੰਜਾਬ ਦੇ ਨਾ ਕਈ ਇਲਾਕਿਆਂ 'ਚ ਅਜੇ ਵੀ ਕਾਫੀ ਪਾਣੀ ਭਰਿਆ ਹੋਇਆ ਹੈਗਾ ਅਤੇ ਜਿਹੜੇ ਮੇਨ ਸ਼ਹਿਰ ਨੇ ਉਹ ਤਾਂ ਚਲੋ ਸਾਰਾ ਪਾਣੀ ਕੱਢਤਾ, ਕਈ ਸੁੱਕ ਗਿਆ, ਧੁੱਪ ਵੀ ਹੁਣ ਦੋ ਚਾਰ ਦਿਨ ਬੜੀ ਨਿਕਲੀ ਹੈਗੀ, ਪਰ ਕਈ ਯਾਰ ਜਿਹੜੇ ਪਿੰਡ ਨੇ ਨਾ ਪੰਜਾਬ ਦੇ ਉਹਨਾਂ 'ਚ ਹਾਲੇ ਵੀ ਪਾਣੀ ਭਰਿਆ ਹੋਇਆ। ਤਾਂ ਮੈਂ ਇੱਕੋ ਗੱਲ ਕਹਿਣਾ ਯਾਰ, ਪੰਜਾਬ ਲਈ ਪ੍ਰੇ ਕਰਿਓ ਜਿਹੜਾ ਫਟਾਫਟ ਯਾਰ ਇਹ ਹਾਲਾਤ ਸਾਰੇ ਸਹੀ ਹੋਣ। ਬਹੁਤ ਬੁਰਾ ਹਾਲ ਹੋ ਰੱਖਿਆ ਯਾਰ ਲੋਕਾਂ ਦਾ, ਬਹੁਤ ਔਖਾ ਹੋ ਜਾਂਦਾ ਯਾਰ ਜਦ ਬੰਦੇ ਦੇ ਅੱਧਾ ਅੱਧ ਸਰੀਰ ਤੱਕ ਪਾਣੀ ਆ ਜਾਂਦਾ ਨਾ ਬੰਦਾ ਉਰਾ ਭਰਾ ਜਾ ਸਕੇ, ਕੰਮ ਕਾਰ ਖੜ ਜਾਂਦੇ ਨੇ, ਸਾਰਾ ਕੁਛ ਖਰਾਬ ਹੋ ਜਾਂਦਾ। ਅਤੇ ਆਪਣੇ ਯਾਰ ਝੋਨੇ ਝੋਨੇ ਵੀ ਖਰਾਬ ਹੋ ਗਏ, ਨਹੀਂ ਤਾਂ ਆਪਣਾ ਇੱਕ ਉਹ ਕੱਦੂ ਵਾਲਾ ਵਲੋਗ ਸੋਚਿਆ ਜੀ ਉਹ ਵੀ ਵਿੱਚ ਹੀ ਰਹਿ ਗਿਆ, ਹੁਣ ਝੋਨਾ ਸਾਰਾ ਖਰਾਬ ਹੋ ਗਿਆ, ਸਭ ਕੁਛ ਟੈਸਨੈਸ ਹੋ ਗਿਆ। ਬਸ ਮੈਂ ਵੀ ਯਾਰ ਚੱਲਿਆ ਹੁਣ ਘਰੇ, ਭੁੱਖ ਬੜੀ ਲੱਗੀ ਹੈ, ਘਰੇ ਜਾ ਕੇ ਰੋਟੀ ਰੋਟੀ ਖਾਈਏ। ਜੇ ਤੁਹਾਡੇ ਭਰਾ ਦਾ ਤੁਹਾਨੂੰ ਵਲੋਗ ਵਧੀਆ ਲੱਗਿਆ ਹੋਊਗਾ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਆਪਾਂ ਮਿਲਦੇ ਹਾਂ ਅਗਲੇ ਵਲੋਗ 'ਚ, ਸਬਸਕ੍ਰਾਈਬ ਜ਼ਰੂਰ ਕਰ ਲਿਓ ਯਾਰ। ਚੰਗਾ ਜੀ, ਸਤਿ ਸ਼੍ਰੀ ਅਕਾਲ।